अज माघ महीने की आरंभता है। आपां हर वार की तरह सतगुरु के चरणों में यह अरदास बेनती करनी है। सतगुरु जी समुचे जीवां ते कृपा करनी, यह महीना सबना का आनंदमई तरीके नाल बतीत होवे, बाणी पढ़दियां दा बतीत होवे। सतगुरु जी गुरु साहब ने कृपा की सानू समझाउणा कीता है, माघ मजन संग साधुआं धूड़ी कर इशनान, हर का नाम त्याए सुन सबना नो करदान। बख्शिश की है भी माघ विच इस माघ महीने अंदर माघी वाले दिन लोग प्रयाग राज आदक तीर्थां ते जाके इशनान करदे ने, बहुत बड़ा पुन कर्म समझदे ने। पर गुरु साहिब आखदे ने, गुरसिखा तू गुरमुखां दी संगत कर, सत्संगियां दे नाल मिल के परमात्मा दा नाम जप, अपने मन नू इशनान करा, तेरे मन दा इशनान होवे। सत्संगियां दे चरणां दी धूड़ नू अपने मस्तक ते लाउणा कर, कहण तों भाव अपने मन दा इशनान करा, जो गुरु दे रंग विच रंगे गए ने, जिन्हां ने वाहिगुरु दे नाम विच अपने हिरदे नू रंग लिया, जिन्हां दा मन तन रंगिया गया, जो वाहिगुरु दे चरणां विच अभेद ने, जिन्हां दी अभेदता हो चुकी है, उन्हां गुरमुखां दे नाल मिल के भाई तू भी परमेश्वर दा नाम जपना कर, उन्हां दे चरणां दी धूड़ी नू अपने मस्तक ते लाउणा कर, उन्हां दी संगत कर जिहड़े जुड़े हुए ने, क्योंकि जुड़िया होया ही टुटिया नू जोड़ सकदा है, जिहड़ा आप जुड़िया है। हर का नाम त्याए सुन सबना नू करदान, हुण दानी भी उन्हूं आख सकदे हां जिहदे कोले होवे कुछ देण वास्ते। गुरु साहिब ने इत्थे जिस दान की गल कीती है वी तू नाम दी दात वंड, वी पहला नाम रूपी धन आप जोड़ना कर, इकत्र करना कर, आप नाम जप ते होरना नू भी जपा, भी आप पहला नाम जप सत्संग कर, होरना नू भी प्रेर के गुरु की संगत विच लैके आ, आप तू जुड़िया होवेगा भाई होरना नू भी जोड़ेगा। एक जगदा होया दीवा कई बुझे हुए दीव्या नू जगा सकदा है, पहला भाई तेरे हिरदे विच ज्ञान दा दीवा जगिया होना चाहिदा है, ते तू होरना नू भी जगावेगा। दान इस चीज का करना है भी आप भी नाम जप, होरना नू भी नाम दी दात वंड, भी आप जप होरना नू जपा। दो ही गल्लां सी, इशनान मन दा कराउणा है, क्योंकि जो मन नू विकारां दी मैल लगी है, गुरु साहिब आखदे ने तन दे इशनान करन दे नाल मन दी मैल नहीं उतरदी। मन नू इशनान करावेगा बाणी दे नाल, बाणी पढ़ेगा, बाणी नू विचारेगा, तेरा मन निर्मल होवेगा ते गल बन जाएगी। अगे कृपा कीती है, जन्म कर्म मल उतरै मन ते जाए गुमान। इस तरह कीतियां आखदे ने भाई, केवल इस जन्म की गल नहीं, कई जन्मां दे तेरे कीते हुए कर्मां तो पैदा हुई विकारां दी मैल, मन दी मैल वह भाई तेरी लत जावेगी। इस तरह करन दे नाल, सत्संग करन दे नाल, बाणी पढ़न दे नाल तेरा मन निर्मल हो जाएगा, मैल तो रहत, ते तेरे मन विचों अहंकार भी दूर हो जाएगा। मन ते जाए गुमान, अहंकार तो निवृत्ति हो जाएगी। अगे कृपा कीती है, काम क्रोध ना मोही है बिनसै लोभ सवान। विकार जिन्हां ने सारे संसार नू अपनी गिरफ्त च लिया भाई, ये विकार तेरे काबू विच आ जाणगे। जिवें जिवें तू सिमरन करेगा, भजन बंदगी करेगा, गुरु साहिब आखदे ने सिमरन दी बरकत दे नाल काम विच क्रोध विच भाई तू नहीं फसेगा, ये विकार तेरे ते हावी नहीं होणगे। ते तीजी गल गुरु साहिब आखदे ने, लोभ लालच दी गल कीती गुरु साहिब ने, भी जिस लालच दे हेठ मनुख कुत्ते वांग दर दर भटकदा है, लालची मनुख भी भावें उहदे कोल ढेर लगे होण, धन दौलत दे माया दे अंबार लगे ने, पर उहदी तृष्णा ज्योंदी त्यों बनी रहिंदी है, भी उहनूं दूजे दा धन वेखदा है, भी जो दूजे कोल आ मेरे कोल आ जाए, हर वक्त लालच विच तुरिया फिरदा है।
इस लालच च फस के मनुख अपना जीवन गवा लैंदा। लालच लागे जन्म गवाया, माया भरम भुलाएगा। ऐसा माया विच उलझदा, ऐसा लालच च पैंदा, इस कीमती मनुखा जन्म नूं गवा लैंदा। गुरु साहिब आखदे तेरे अंदरों भाई लालच खत्म हो जाएगा ते तेनूं प्राप्त की होगा? संतोख। संतोख दी तेनूं प्राप्ति होगी। जिस मनुख नूं गुरु ने कृपा करके संतोखी बना दिता है, संतोख दी दात जिन्हों मिल गई है, क्योंकि यह भी बहुत वड्डी दात है संतोखी होना। भी भावें जो कुछ भी मालक ने दिता है, थोड़ा है ज्यादा है, ओहदे विच मनुख फिर खुश रह के मालक का शुकराना करता है। लालची मनुख एक पासे दे कोले ढेर ढेरां दे ढेर लगे हुए ने दुनियावी धन दे, सारे दुनियावी पदार्थ ओहदे कोल होण, ਉਹ ਇਹਨਾਂ ਨੂੰ ਭੋਗ ਨਹੀਂ ਸਕਦਾ। ਇੰਨਾ ਕੁਝ ਹੁੰਦਿਆਂ ਵੀ ਉਹ ਦੁਖੀ ਜੀਵਨ ਬਤੀਤ ਕਰਦਾ ਆਪਣੇ ਲਾਲਚੀ ਸੁਭਾਅ ਕਰਕੇ। ਪਰ ਦੂਜੇ ਪਾਸੇ ਜਿਹੜਾ ਸੰਤੋਖੀ ਹੈ, ਜਿਹਦੇ ਅੰਦਰ ਗੁਰੂ ਨੇ ਲਾਲਚ ਖਤਮ ਕਰ ਦਿੱਤਾ, ਜਿਹਨੂੰ ਸੰਤੋਖ ਦੀ ਪ੍ਰਾਪਤੀ ਹੋ ਗਈ, ਨਾਮ ਜਪਿਆ ਹੀ ਮਨ ਅੰਦਰ ਸੰਤੋਖ ਪੈਦਾ ਹੋਣਾ, ਤ੍ਰਿਸ਼ਨਾ ਮਿਟਦੀ ਹੈ, ਫਿਰ ਮਨੁੱਖ ਕੋਲੇ ਭਾਵੇਂ ਕੁਝ ਵੀ ਨਹੀਂ, ਉਹ ਤਾਂ ਵੀ ਪਰਮਾਤਮਾ ਨੂੰ ਉਲਾਂਭਾ ਨਹੀਂ ਦਿੰਦਾ, ਤਾਂ ਵੀ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਹੁਣ ਜਿਹਦਾ ਜੀਵਨ ਇਸ ਤਰ੍ਹਾਂ ਬਣ ਗਿਆ, ਜੋ ਸੱਚ ਦੇ ਮਾਰਗ ਤੇ ਤੁਰ ਪਿਆ, ਗੁਰੂ ਸਾਹਿਬ ਆਖਦੇ ਸੰਸਾਰ ਉਹਦੀ ਸੋਭਾ ਕਰਦਾ ਹੈ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ, ਇੱਕ ਨਹੀਂ ਦੋ ਨਹੀਂ ਆਖਦੇ ਸਾਰੇ ਸੰਸਾਰ ਅੰਦਰ ਉਹਦੀ ਸੋਭਾ ਹੁੰਦੀ ਹੈ, ਜਿਹੜਾ ਸੱਚ ਦੇ ਮਾਰਗ ਤੇ ਤੁਰਦਾ। ਪਰ ਗੱਲ ਇਹ ਹੈ ਵੀ ਸੱਚ ਦੇ ਮਾਰਗ ਤੇ ਤੁਰਿਆ ਵੀ ਤਾਂ ਜਾਂਦਾ ਜੇ ਗੁਰੂ ਤੁਰੇ। ਜਦੋਂ ਆਪਾਂ ਸੰਗਤ ਵਿੱਚ ਆਵਾਂਗੇ, ਨਾਮ ਜਪਾਂਗੇ, ਗੁਰੂ ਕੋਲੋਂ ਅਰਦਾਸ ਕਰਕੇ ਨਾਮ ਦੀ ਦਾਤ ਮੰਗਾਂਗੇ, ਫਿਰ ਗੁਰੂ ਨੇ ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾਉਣੀ ਹੈ। ਤੇ ਜਿਵੇਂ ਜਿਵੇਂ ਆਪਾਂ ਨਾਮ ਜਪਾਂਗੇ, ਬਾਣੀ ਨੂੰ ਵਿਚਾਰ ਕੇ ਪੜਾਂਗੇ, ਸੁਣਾਂਗੇ, ਫਿਰ ਸਾਨੂੰ ਸੱਚ ਦਾ ਗਿਆਨ ਮਿਲਣਾ ਵੀ ਸੱਚ ਕੀ ਹੈ, ਸੱਚ ਦਾ ਮਾਰਗ ਕਿਹੜਾ ਹੈ, ਕਿਸ ਮਾਰਗ ਦੀ ਗੱਲ ਕੀਤੀ ਹੈ, ਜਿਸ ਮਾਰਗ ਤੇ ਚੱਲਿਆ ਸੋਭਾ ਹੁੰਦੀ ਹੈ, ਇੱਜ਼ਤ ਮਾਣ ਸਤਿਕਾਰ ਮਨੁੱਖ ਨੂੰ ਪ੍ਰਾਪਤ ਹੁੰਦਾ, ਉਹ ਮਾਰਗ ਕਿਹੜਾ ਹੈ, ਉਹ ਸੰਗਤ ਵਿੱਚ ਆਇਆ ਭਾਈ ਤੈਨੂੰ ਪਤਾ ਲੱਗੇਗਾ। ਵੀ ਸਿਮਰਨ ਕਰਨਾ, ਨਾਮ ਜਪਣਾ, ਜਿਵੇਂ ਜਿਵੇਂ ਤੂੰ ਨਾਮ ਜਪੇਗਾ ਭਾਈ, ਸੰਸਾਰ ਅੰਦਰ ਤੇਰੀ ਸੋਭਾ ਖਿਲਰੇਗੀ। ਇਹ ਜਿਹੜੀ ਦੁਨਿਆਵੀ ਦਾਤ ਆਪਾਂ ਮੰਗਦੇ ਹਾਂ, ਇਹ ਤਾਂ ਤੁੱਛ ਨੇ ਨਾਮ ਦੇ ਅੱਗੇ। ਤੂੰ ਨਾਮ ਜਪ, ਤੇਰੇ ਕੋਲ ਨਾਮ ਦੀ ਦਾਤ ਜੇ ਗੁਰੂ ਨੇ ਤੈਨੂੰ ਬਖਸ਼ ਦਿੱਤੀ, ਦੁਨਿਆਵੀ ਪਦਾਰਥ ਇਹ ਤਾਂ ਆਪ ਤੇਰੇ ਚਰਨਾਂ ਦੇ ਇਹਨਾਂ ਨੇ ਦਾਸੀਆਂ ਬਣ ਜਾਣਾ। ਅੱਗੇ ਕਿਰਪਾ ਕੀਤੀ ਹੈ 68 ਤੀਰਥ ਸਗਲ ਪੁੰਨ ਜੀ ਦਿਆ ਪ੍ਰਵਾਨ, 68 ਤੀਰਥਾਂ ਦਾ ਇਸ਼ਨਾਨ ਗੁਰੂ ਸਾਹਿਬ ਆਖਦੇ ਨੇ, ਸਾਰੇ ਪੁੰਨ ਕਰਮ ਜੀਵਾਂ ਉੱਤੇ ਦਿਆ ਕਰਨੀ, ਇਹ ਜਿੰਨੇ ਵੀ ਧਾਰਮਿਕ ਕੰਮ ਮੰਨੇ ਗਏ ਨੇ ਇਹ ਸਾਰੇ ਹੀ ਆਖਦੇ ਨੇ ਸਿਮਰਨ ਵਿੱਚ ਆ ਜਾਂਦੇ ਨੇ। ਵੀ ਤੂੰ ਸਿਮਰਨ ਕਰ, ਭਜਨ ਬੰਦਗੀ ਕਰ, ਉਹਦੇ ਵਿੱਚ ਹੀ ਸਾਰਾ ਕੁਝ ਆ ਜਾਣਾ। ਵੀ ਤੈਨੂੰ ਉਚੇਚੇ ਤੌਰ ਤੇ ਵਿਸ਼ੇਸ਼ ਤੌਰ ਤੇ ਕੋਈ ਧਰਮ ਕਰਮ ਕਰਨ ਦੀ ਲੋੜ ਨਹੀਂ, ਤੂੰ ਭਜਨ ਬੰਦਗੀ ਕਰ। ਅੱਗੇ ਕਿਰਪਾ ਕੀਤੀ, ਜਿਸ ਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ, ਪਰਮਾਤਮਾ ਕਿਰਪਾ ਕਰਕੇ ਜਿਸ ਮਨੁੱਖ ਨੂੰ ਤ੍ਰਿਸ਼ਟ ਕੇ ਸਿਮਰਨ ਦੀ ਦਾਤ ਬਖਸ਼ਦਾ ਹੈ, ਨਾਮ ਦੀ ਦਾਤ ਬਖਸ਼ਦਾ, ਗੁਰੂ ਸਾਹਿਬ ਆਖਦੇ ਨੇ ਉਹ ਮਨੁੱਖ ਜ਼ਿੰਦਗੀ ਦੇ ਸਹੀ ਰਸਤੇ ਨੂੰ ਪਛਾਣਨ ਵਾਲਾ ਬਣ ਜਾਂਦਾ ਹੈ, ਉਹਨੂੰ ਸੋਝੀ ਮਿਲਦੀ ਹੈ, ਉਹ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਹੈ, ਉਹਨੂੰ ਫਿਰ ਸੱਚ ਦੇ ਮਾਰਗ ਦਾ ਪਤਾ ਲੱਗ ਜਾਂਦਾ ਹੈ, ਉਹ ਇਸ ਗੱਲ ਨੂੰ ਸਮਝ ਲੈਂਦਾ ਹੈ ਪੂਰਨ ਤੌਰ ਤੇ ਵੀ ਮੈਂ ਸੰਸਾਰ ਤੇ ਆਇਆ ਕਾਹਦੇ ਵਾਸਤੇ ਹਾਂ, ਇਹ ਮਨੁੱਖਾ ਜਨਮ ਮੈਨੂੰ ਮਿਲਿਆ ਕਾਹਦੇ ਵਾਸਤੇ ਹੈ, ਕੇਵਲ ਦੁਨਿਆਵੀ ਕੰਮ ਧੰਦੇ ਕਰਨ ਵਾਸਤੇ ਸੰਸਾਰ ਤੇ ਆਪਾਂ ਨਹੀਂ ਆਏ। ਪਰ ਮਨੁੱਖ ਸਾਰੀ ਜ਼ਿੰਦਗੀ ਇਹਨਾਂ ਵਿੱਚ ਉਲਝ ਕੇ ਰਹਿ ਜਾਂਦਾ ਹੈ, ਦੁਨਿਆਵੀ ਕੰਮ ਧੰਦਿਆਂ ਵਿੱਚ ਮਾਲਕ ਦੇ ਲਈ ਸਮਾਂ ਨਹੀਂ ਕੱਢ ਸਕਦਾ। ਪਰ ਗੁਰੂ ਸਾਹਿਬ ਆਖਦੇ ਨੇ, ਯਾਦ ਰੱਖੀ ਅਵਰ ਕਾਜ ਤੇਰੇ ਕਿਤੇ ਨਾਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ, ਸੰਗਤ ਕਰ ਪਾਈ ਤਾਂ ਗੱਲ ਬਣੇਗੀ। ਪਰ ਗੁਰੂ ਕਿਰਪਾ ਕਰੇ ਇਹ ਗੱਲ ਤਾਂ ਮਨੁੱਖ ਨੂੰ ਸਮਝ ਲੱਗਦੀ ਹੈ, ਜਿਸ ਨੂੰ ਮਿਹਰ ਧਾਰ ਕੇ ਵਾਹਿਗੁਰੂ ਆਪ ਇਹ ਗਿਆਨ ਬਖਸ਼ੇ, ਉਹ ਮਨੁੱਖ ਗਿਆਨ ਵਾਲਾ ਬਣ ਜਾਂਦਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿੰਨ ਕੁਰਬਾਨ, ਹੇ ਨਾਨਕ ਗੁਰੂ ਸਾਹਿਬ ਆਖਦੇ ਨੇ, ਜਿਨ੍ਹਾਂ ਨੂੰ ਪਿਆਰਾ ਪ੍ਰਭੂ ਜਗਤ ਪਾਲਕ, ਜੋ ਸਾਰੇ ਸੰਸਾਰ ਨੂੰ ਪਾਲਣ ਵਾਲਾ ਹੈ, ਰਿਜਕ ਦੇਣ ਵਾਲਾ ਹੈ,
ਸਭਨਾ ਦੀਆਂ ਅਰਦਾਸਾਂ ਬੇਨਤੀਆਂ ਸੁਣਨ ਵਾਲਾ ਮਾਲਕ ਜਿਨ੍ਹਾਂ ਨੂੰ ਮਿਲ ਪਿਆ, ਜੋ ਮਾਲਕ ਦੇ ਚਰਨਾਂ ਵਿੱਚ ਅਭੇਦ ਹੋ ਗਏ ਨੇ, ਗੁਰੂ ਸਾਹਿਬ ਆਖਦੇ ਨੇ ਮੈਂ ਉਹਨਾਂ ਤੋਂ ਸਦਕੇ ਕੁਰਬਾਨ ਜਾਂਦਾ ਹਾਂ, ਉਹਨਾਂ ਤੋਂ ਕੁਰਬਾਨ ਹਾਂ ਜਿਹੜੇ ਵਾਹਿਗੁਰੂ ਦੇ ਚਰਨਾਂ ਵਿੱਚ ਅਭੇਦ ਹੋ ਗਏ ਨੇ, ਜਿਨ੍ਹਾਂ ਦੇ ਹਿਰਦੇ ਵਾਹਿਗੁਰੂ ਦੇ ਨਾਮ ਵਿੱਚ ਰੰਗੇ ਗਏ ਨੇ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜ ਗਿਆ। ਅੱਗੇ ਕਿਰਪਾ ਕੀਤੀ ਹੈ, ਮਾਗ ਸੁੱਚੇ ਸੇ ਕਾਂਢੀ ਹੈ ਜਿਨ ਪੂਰਾ ਗੁਰ ਮਿਹਰਵਾਨ। ਸੁੱਚਮ ਦੀ ਗੱਲ ਕੀਤੀ ਵੀ ਬਾਹਰੀ ਇਸ਼ਨਾਨ ਦੇ ਨਾਲ ਭਾਈ ਤੇਰਾ ਮਨ ਨਿਰਮਲ ਹੋਣ ਵਾਲਾ ਨਹੀਂ। ਇੱਥੇ ਗੁਰੂ ਸਾਹਿਬ ਨੇ ਸਾਨੂੰ ਜਿਹੜੀ ਕੀਮਤੀ ਗੱਲ ਸਮਝਾਈ ਵੀ ਮਾਘ ਮਹੀਨੇ ਵਿੱਚ ਸਿਰਫ ਉਹੀ ਮਨੁੱਖ ਸੁੱਚੇ ਆਖੇ ਜਾ ਸਕਦੇ ਨੇ ਜਿਨ੍ਹਾਂ ਤੇ ਪੂਰਾ ਗੁਰੂ ਮਿਹਰਵਾਨ ਹੋ ਗਿਆ ਹੈ, ਤੇ ਜਿਨ੍ਹਾਂ ਨੂੰ ਸਿਮਰਨ ਦੀ ਦਾਤ ਗੁਰੂ ਨੇ ਬਖਸ਼ ਦਿੱਤੀ ਹੈ, ਜਿਨ੍ਹਾਂ ਨੂੰ ਭਜਨ ਬੰਦਗੀ ਦੀ ਦਾਤ ਗੁਰੂ ਕੋਲੋਂ ਪ੍ਰਾਪਤ ਹੋ ਗਈ ਹੈ, ਉਹ ਅਸਲ ਵਿੱਚ ਸੁੱਚਮ ਵਾਲਾ ਹੈ। ਕਿਉਂ? ਕਿਉਂਕਿ ਜੋ ਮਨ ਦੀ ਮੈਲ ਹੈ ਉਹ ਭਾਈ ਬਾਹਰੀ ਇਸ਼ਨਾਨ ਕਰਨ ਦੇ ਨਾਲ ਮਨ ਦੀ ਮੈਲ ਨਹੀਂ ਲੱਥਦੀ। ਉਸ ਨੂੰ ਲਾਉਣ ਵਾਸਤੇ ਤੈਨੂੰ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰਨਾ ਪਵੇਗਾ। ਗੁਰੂ ਨੇ ਜਿਹੜਾ ਮਾਰਗ ਜੋ ਰਸਤਾ ਤੈਨੂੰ ਦਿਖਾਇਆ ਉਸ ਰਸਤੇ ਤੇ ਤੁਰੇਗਾ। ਜਿਵੇਂ ਜਿਵੇਂ ਤੂੰ ਭਾਈ ਭਜਨ ਬੰਦਗੀ ਕਰੇਗਾ, ਨਾਮ ਜਪੇਗਾ, ਉਹਦੇ ਨਾਲ ਤੇਰੇ ਮਨ ਦੀ ਮੈਲ ਲੱਥ ਜਾਵੇਗੀ, ਮਨ ਨਿਰਮਲ ਹੋ ਜਾਵੇਗਾ। ਸੋ ਗੁਰੂ ਸਾਹਿਬ ਨੇ ਸਾਨੂੰ ਇਸ ਮਹੀਨੇ ਵਿੱਚ ਅਨੇਕਾਂ ਉਦਾਹਰਣਾਂ ਦੇ ਕੇ ਸਾਨੂੰ ਸਮਝਾ ਦਿੱਤਾ ਭਾਈ ਇਸ਼ਨਾਨ ਉਹ ਕਿਵੇਂ ਕਰਨਾ, ਕਿਹੜਾ ਇਸ਼ਨਾਨ ਕੀਤਾ ਹੋਇਆ ਪ੍ਰਭੂ ਨੂੰ ਚੰਗਾ ਲੱਗਦਾ, ਤੇ ਦਾਨ ਕਰਨਾ ਤੇ ਕਿਸ ਤਰ੍ਹਾਂ ਕਰਨਾ ਤੇ ਕਿਸ ਚੀਜ਼ ਦਾ ਦਾਨ ਕਰਨਾ। ਗੁਰੂ ਸਾਹਿਬ ਨੇ ਸਾਨੂੰ ਉਦਾਹਰਣਾਂ ਦੇ ਕੇ ਸਮਝਾਇਆ ਭਾਈ ਭਜਨ ਬੰਦਗੀ ਕਰ, ਸਤਸੰਗ ਕਰ, ਤੇ ਗੁਰਮੁਖਾਂ ਦੇ ਨਾਲ ਮਿਲ ਕੇ ਭਾਈ ਸਤਸੰਗੀਆਂ ਦੇ ਨਾਲ ਜਿੱਥੇ ਆਪ ਨਾਮ ਜਪ ਕੇ ਤੂੰ ਨਾਮ ਦੀ ਦਾਤ ਗੁਰੂ ਕੋਲੋਂ ਲੈ ਕੇ ਨਾਮ ਰੂਪੀ ਧਨ ਆਪ ਇਕੱਤਰ ਕਰਨਾ, ਉੱਥੇ ਆਖਦੇ ਨੇ ਹੋਰਨਾਂ ਨੂੰ ਵੀ ਨਾਮ ਦੀ ਦਾਤ ਵੰਡਣੀ ਕਰ, ਫਿਰ ਜਾ ਕੇ ਤੇਰਾ ਸੰਸਾਰ ਤੇ ਆਇਆ ਸਫਲ ਹੈ, ਮਨੁੱਖਾ ਜਨਮ ਤੇਰਾ ਪ੍ਰਵਾਨ ਹੋਵੇਗਾ। ਸੋ ਆਪਾਂ ਅਰਦਾਸ ਕਰੀ ਵਾਹਿਗੁਰੂ ਦੇ ਚਰਨਾਂ ਵਿੱਚ, ਇਹ ਮਹੀਨਾ ਜੋ ਅੱਜ ਪ੍ਰਾਰੰਭ ਹੋਇਆ ਸਾਡਾ ਸਾਰਿਆਂ ਦਾ ਗੁਰੂ ਸਾਹਿਬ ਸੁਖਮਈ ਤਰੀਕੇ ਦੇ ਨਾਲ, ਆਨੰਦਮਈ ਤਰੀਕੇ ਦੇ ਨਾਲ ਬਤੀਤ ਕਰਾਉਣ, ਨਾਮ ਜਪਦਿਆਂ ਦਾ ਇਹ ਮਹੀਨਾ ਸਾਡਾ ਬਤੀਤ ਹੋਵੇ। ਸੋ ਭੁੱਲਾਂ ਚੁੱਕਾਂ ਲਿਖੀਵਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।